ਨਗਰ ਕੀਰਤਨ ਦਾ ਸਰੂਪ ਕਿਸ ਤਰ੍ਹਾਂ ਦਾ ਹੋਵੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਨ ਕੋਸ਼ ਅਨੁਸਾਰ ਨਗਰ ਕੀਰਤਨ ਦਾ ਭਾਵ ਉਹ ਕੀਰਤਨ ਜੋ ਨਗਰ ਵਿੱਚ ਫਿਰ ਕੇ ਕੀਤਾ ਜਾਵੇ। ਭਾਰਤ ਅੰਦਰ ਕਈ ਕਸਬਿਆਂ ਜਾਂ ਸ਼ਹਿਰਾਂ ਵਿੱਚ ਸਵੇਰ ਵੇਲੇ ਕੁਝ ਇਲਾਕਿਆਂ ਵਿੱਚ ਸੰਗਤਾਂ ਰਲ ਕੇ ਕੀਰਤਨ ਕਰਦੀਆਂ ਹਨ, ਜਿਸ ਨੂੰ ਪ੍ਰਭਾਤ ਫੇਰੀ ਆਖਿਆ ਜਾਂਦਾ ਹੈ। ਪ੍ਰਭਾਤ ਫੇਰੀ ਵਿੱਚ ਕੁਝ ਪਰਿਵਾਰ ਹੀ ਹੁੰਦੇ ਹਨ ਅਤੇ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਨਹੀਂ ਹੁੰਦੀ। ਦੂਜੇ ਪਾਸੇ ਨਗਰ ਕੀਰਤਨ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਟਰੱਕ ਜਾਂ ਟਰਾਲੀ ਉੱਤੇ ਵਿਸ਼ੇਸ਼ ਤੌਰ 'ਤੇ ਪ੍ਰਕਾਸ਼ ਹੁੰਦਾ ਹੈ ਅਤੇ ਅੱਗੇ ਅੱਗੇ ਪੰਜ ਪਿਆਰੇ ਨੰਗੀਆਂ ਸ੍ਰੀ ਸਾਹਿਬਾਂ ਨਾਲ ਚੱਲਦੇ ਹਨ। ਪੰਜ ਸਿੰਘ ਨਿਸ਼ਾਨ ਸਾਹਿਬ ਫੜ ਕੇ ਚੱਲਦੇ ਹਨ। ਕਈ ਵਾਰ ਵਿਸ਼ੇਸ਼ ਬੈਂਡ ਵੀ ਮਾਰਚ ਕਰਦੇ ਹਨ ਤੇ ਕੀਰਤਨੀਏ ਕੀਰਤਨ ਕਰਦੇ ਅਤੇ ਸੰਗਤਾਂ ਵੀ ਜੋਟੀਆਂ ਦੇ ਸ਼ਬਦ ਪੜ੍ਹਦੀਆਂ ਹਨ। ਨਗਰ ਕੀਰਤਨ ਵਿੱਚ ਸੰਗਤਾਂ ਹੁੰਮ ਹੁਮਾ ਕੇ ਸ਼ਾਮਿਲ ਹੁੰਦੀਆਂ ਹਨ ਅਤੇ ਸ਼ਹਿਰ ਦੇ ਅੰਦਰ ਲੰਬੇ ਪੈਂਡੇ ਤਹਿ ਕੀਤੇ ਜਾਂਦੇ ਹਨ ਅਤੇ ਵੱਖ ਵੱਖ ਥਾਵਾਂ ਤੇ ਸਟੇਜਾਂ ਵੀ ਲਗਾਈਆਂ ਜਾਂਦੀਆਂ ਹਨ। ਜਿੱਥੋਂ ਤੱਕ ਨਗਰ ਕੀਰਤਨ ਦੇ ਪਿਛੋਕੜ ਜਾਂ ਪਿਰਤ ਦੀ ਗੱਲ ਹੈ, ਉਸ ਬਾਰੇ ਦਾਸ ਕੁਝ ਨਹੀਂ ਆਖ ਸਕਦਾ ਕਿ ਇਹ ਪਰੰਪਰਾ ਗੁਰੂ ਕਾਲ ਅੰਦਰ ਸੀ ਜਾਂ ਪਿੱਛੋਂ ਸ਼ੁਰੂ ਹੋਈ। ਮੈਨੂੰ ਯਾਦ ਹੈ ਕਿ ਮੈਂ ਖਾਲਸਾ ਸਕੂਲ ਦਾ ਵਿਦਿਆਰਥੀ ਸਾਂ ਅਤੇ ਸਕੂਲ ਵੱਲੋਂ ਗੁਰੂ ਗੋਬਿੰਦ ਸਿੰਘ ਜੀ ਦੇ ਪੁਰਬ ਸਮੇਂ ਨਗਰ ਕੀਰਤਨ ਆਯੋਜਿਤ ਹੁੰਦਾ ਸੀ, ਜਿਸ ਵਿੱਚ 2 ਤੋਂ 3 ਕਿਲੋਮੀਟਰ ਦਾ ਪੈਂਡਾ ਤਹਿ ਕੀਤਾ ਜਾਂਦਾ ਸੀ। ਸਕੂਲ ਦੇ ਬੱਚੇ ਹੀ ਪੰਜ ਪਿਆਰੇ ਬਣਦੇ ਸਨ, ਮਗਰੋਂ ਪਿਆਰਿਆਂ ਦੀ ਚੋਣ ਸੰਗਤਾਂ ਵਿੱਚੋਂ ਹੋਣੀ ਸ਼ੁਰੂ ਹੋਈ। ਅੱਗੇ ਸਕੂਲ ਦਾ ਬੈਂਡ ਹੁੰਦਾ ਤੇ ਸਾਰਾ ਸਕੂਲ ਤੇ ਦੋਨੋਂ ਕਾਲਜਾਂ ਦੇ ਵਿਦਿਆਰਥੀ ਪੂਰੇ ਜਾਪਤੇ ਵਿੱਚ ਰਹਿ ਕੇ ਨਗਰ ਕੀਰਤਨ ਦੇ ਜਲੌ ਵਿੱਚ ਵਾਧਾ ਕਰਦੇ। ਅੱਜ ਕੱਲ੍ਹ ਨਗਰ ਕੀਰਤਨ ਦਾ ਰਿਵਾਜ ਕੁਝ ਜ਼ਿਆਦਾ ਹੀ ਪ੍ਰਚਲਿਤ ਹੋ ਗਿਆ ਹੈ। ਵਿਦੇਸ਼ਾਂ ਵਿੱਚ ਸਿੱਖਾਂ ਦੀ ਗਿਣਤੀ ਅਧਿਕ ਹੋ ਜਾਣ ਕਾਰਨ ਵੱਖ ਵੱਖ ਸਮਿਆਂ ਤੇ ਨਗਰ ਕੀਰਤਨ ਆਯੋਜਿਤ ਹੁੰਦੇ ਹਨ। ਇਸ ਲੇਖ ਵਿੱਚ ਵਿਸ਼ੇਸ਼ ਕਰਕੇ ਕੈਨੇਡਾ ਦੇ ਸ਼ਹਿਰ ਵੈਨਕੂਵਰ ਦੇ ਆਸ ਪਾਸ ਜਾਂ ਸਰੀ ਵਿਖੇ ਹੋਏ ਜਾਂ ਹੋ ਰਹੇ ਨਗਰ ਕੀਰਤਨ ਬਾਰੇ ਚਰਚਾ ਕਰਾਂਗਾ ਅਤੇ ਦੇਖਣਾ ਹੈ ਕਿ ਕੀ ਇਹਨਾਂ ਨਗਰ ਕੀਰਤਨਾਂ ਦਾ ਸਰੂਪ ਨਗਰ ਕੀਰਤਨ ਵਾਲਾ ਹੈ ਜਾਂ ਨਹੀਂ। ਮੇਰਾ ਖਿਆਲ ਹੈ ਕਿ ਵੈਨਕੂਵਰ ਸ਼ਹਿਰ ਵਿੱਚ ਪਹਿਲਾ ਨਗਰ ਕੀਰਤਨ ਗੁਰੂ ਅਮਰਦਾਸ ਜੀ ਦੀ 500 ਸਾਲਾ ਸ਼ਤਾਬਦੀ ਨੂੰ ਮਨਾਉਣ ਲਈ 1979 ਵਿੱਚ ਹੋਇਆ, ਜੋ ਦੋ ਗੁਰਦੁਆਰਾ ਸਾਹਿਬਾਨਾਂ ਦੀ ਸਾਂਝੀ ਕਮੇਟੀ ਤੇ ਸੰਗਤਾਂ ਦੇ ਸਹਿਯੋਗ ਨਾਲ ਆਯੋਜਿਤ ਹੋਇਆ। ਦਾਸ ਪੰਜਾਂ ਪਿਆਰਿਆਂ ਵਿੱਚ ਸ਼ਾਮਲ ਸੀ ਅਤੇ ਕਮੇਟੀ ਦੇ ਫੈਸਲੇ ਅਨੁਸਾਰ ਪਿਆਰਿਆਂ ਨੇ ਰਬੜ ਦੇ ਫਲੀਟ ਪਾਏ ਹੋਏ ਸਨ, ਪਰ ਕਿਸੇ ਸ਼ਰਧਾਲੂ ਨੇ ਧੱਕੇ ਨਾਲ ਪੰਜਾਂ ਪਿਆਰਿਆਂ ਦੇ ਬੂਟ ਲਵਾ ਦਿੱਤੇ ਤੇ 5 ਮੀਲ ਦਾ ਪੈਂਡਾ ਨੰਗੇ ਪੈਰੀ ਤਹਿ ਕੀਤਾ। ਗੁਰੂ ਦਾ ਸ਼ੁਕਰ ਹੈ ਕਿ ਸੜਕ ਤੇ ਟੁੱਟੇ ਭੱਜੇ ਕੱਚ ਨਾਲ ਕੋਈ ਪਿਆਰਾ ਫੱਟੜ ਨਹੀਂ ਹੋਇਆ, ਨਹੀਂ ਤੇ ਸਿੱਖਾਂ ਦੀ ਖਬਰ ਡਬਲ ਲੱਗਣੀ ਸੀ। ਇਸ ਬਾਰੇ ਕੌਣ ਫੈਸਲਾ ਕਰੇ ਕਿ ਕੀ ਨੰਗੇ ਪੈਰੀ ਤੁਰਨ ਨਾਲ ਪਵਿੱਤਰਤਾ ਹੁੰਦੀ ਹੈ ਜਾਂ ਬੂਟਾਂ ਸਮੇਤ ਤੁਰਨ ਨਾਲ ਅਪਵਿੱਤਰਤਾ? ਕੁਝ ਸਾਲਾਂ ਬਾਅਦ ਸਿੱਖਾਂ ਦੀ ਚੜ੍ਹਦੀ ਕਲਾ 'ਚ ਵਾਧਾ ਹੋਇਆ ਅਤੇ ਇੱਕ ਦੀ ਥਾਂ 2 ਨਗਰ ਕੀਰਤਨ ਪ੍ਰਚਲਿਤ ਹੋ ਗਏ ਅਤੇ ਹੋਰ ਚੜ੍ਹਦੀ ਕਲਾ ਸਦਕੇ ਇੱਕੋ ਹੀ ਦਿਨ ਦੋਨੋਂ ਨਗਰ ਕੀਰਤਨ। ਹੁਣ ਦੋਨਾਂ ਨਗਰ ਕੀਰਤਨਾਂ ਨੂੰ ਆਯੋਜਿਤ ਕਰਨ ਵਾਲੇ ਆਪਣਾ ਆਪਣਾ ਜ਼ੋਰ ਲਗਾਉਂਦੇ ਹਨ ਕਿ ਸੰਗਤਾਂ ਵੱਧ ਤੋਂ ਵੱਧ ਖਿੱਚੀਆਂ ਜਾਣ। ਕਿਸੇ ਪ੍ਰਬੰਧਕ ਨੇ ਭਾਰਤ ਤੋਂ ਸ਼ਸਤਰ ਮੰਗਵਾ ਲਏ, ਕਿਸੇ ਨੇ ਪੁਰਾਤਨ ਹੱਥ ਲਿਖਤ ਬੀੜ ਲੈ ਆਂਦੀ, ਕਿਸੇ ਨੇ ਯਤਨ ਕੀਤਾ ਕਿ ਗੁਰੂ ਸਾਹਿਬਾਨ ਦੇ ਬਸਤਰ ਹੀ ਮੰਗਵਾਈਏ। ਸਾਰਿਆਂ ਦਾ ਮਕਸਦ ਇੱਕੋ ਹੀ ਹੈ ਕਿ ਸੰਗਤਾਂ ਵੱਧ ਆਉਣ। 1 ਸਾਲ ਇੱਕ ਕਮੇਟੀ ਨੇ ਭਾਰਤ ਤੋਂ ਪੁਰਾਣੇ ਸ਼ਸਤਰ ਮੰਗਵਾ ਕੇ ਆਖ ਦਿੱਤਾ ਕਿ ਗੁਰੂ ਸਾਹਿਬਾਨ ਦੇ ਸ਼ਸਤਰ ਹਨ ਅਤੇ ਅੰਧੀ ਰਈਅਤ ਤੋਂ
ਉਹਨਾਂ ਸ਼ਸਤਰਾਂ ਦੀ ਪੂਜਾ ਕਰਵਾਈ ਅਤੇ ਧਨ ਪ੍ਰਾਪਤ ਕੀਤਾ। ਦੂਜੇ ਪਾਸੇ ਦੁਕਾਨਾਂ ਵਾਲਿਆਂ ਦੀ ਇੱਛਾ ਹੁੰਦੀ ਹੈ ਕਿ ਨਗਰ ਕੀਰਤਨ ਦਾ ਰੂਟ ਉਹਨਾਂ ਦੇ ਕੋਲੋਂ ਦੀ ਜਾਵੇ ਤਾਂ ਜੋ ਉਹ ਆਪਣੇ ਸੂਟਾਂ ਦੀ ਵਿਕਰੀ ਕਰ ਸਕਣ। ਨਗਰ ਕੀਰਤਨ ਦਾ ਭਾਵ ਸੀ ਕਿ ਨਗਰ ਜਾਂ ਸ਼ਹਿਰ ਵਿੱਚ ਕੀਰਤਨ ਹੋਵੇ। ਹੁਣ ਅਸੀਂ ਦੇਖਣਾ ਹੈ ਕਿ ਕੀ ਅਸੀਂ ਕੀਰਤਨ ਸੁਣਦੇ ਹਾਂ ਜਾਂ ਫਿਰ ਗੋਰੇ ਲੋਕ ਕੀਰਤਨ ਸੁਣਦੇ ਹਨ। ਕੁਝ ਸਾਲ ਪਹਿਲਾਂ ਪ੍ਰਬੰਧਕਾਂ ਨੇ ਵਿਸ਼ੇਸ਼ ਤੌਰ ਤੇ ਰਾਜਨੀਤਿਕ ਨੇਤਾਵਾਂ ਨੂੰ ਪੰਜਾਬ ਤੋਂ ਮੰਗਾਇਆ। ਇੱਥੋਂ ਦੇ ਲੋਕਲ ਰਾਜਨੀਤਿਕ ਨੇਤਾ ਵੀ ਚਾਹੁੰਦੇ ਸਨ ਕਿ ਉਹ ਸੰਗਤਾਂ ਨੂੰ ਆਪਣੀ ਹੋਂਦ ਪ੍ਰਗਟਾ ਸਕਣ ਅਤੇ ਪ੍ਰਬੰਧਕ ਵੀ ਇਸੇ ਤਾਲ ਵਿੱਚ ਰਹਿੰਦੇ ਹਨ ਕਿ ਉਹਨਾਂ ਦੀ ਨਗਰ ਕੀਰਤਨ ਵਿੱਚ ਵਾਹ ਵਾਹ ਹੋਵੇ ਅਤੇ ਦੋ ਚਾਰ ਸ਼ਬਦ ਘੋਟਾ ਲਾ ਕੇ ਸੰਗਤਾਂ ਨੂੰ ਵਧਾਈ ਦੇਣ। ਸੰਗਤਾਂ ਦੇ ਵਾਧੇ ਲਈ ਪ੍ਰਬੰਧਕਾਂ ਨੇ ਭੰਗੜੇ ਤੇ ਗਿੱਧੇ ਪਾਉਣ ਵਾਲਿਆਂ ਨੂੰ ਵੀ ਸ਼ਾਮਲ ਕਰ ਲਿਆ ਤਾਂ ਜੋ ਲੋਕ ਘਰ ਜਾ ਕੇ ਵੀ ਭੰਗੜਾ ਤੇ ਗਿੱਧਾ ਪਾਉਣ ਵਾਲਿਆਂ ਦੀ ਚਰਚਾ ਕਰਨ। ਪਰ ਨਗਰ ਕੀਰਤਨ ਦਾ ਕੀ ਮੰਤਵ? ਸ਼ੁਰੂ ਸ਼ੁਰੂ ਵਿੱਚ ਲੋਕ ਸੋਚਦੇ ਸਨ ਕਿ ਨਗਰ ਕੀਰਤਨ ਨਾਲ ਗੋਰੇ ਲੋਕਾਂ ਵਿੱਚ ਸਾਡੀ ਹੋਣ ਦਾ ਪਤਾ ਲੱਗਦਾ ਹੈ ਅਤੇ ਚੜ੍ਹਦੀ ਕਲਾ ਵਾਲੇ ਸਿੰਘਾਂ ਦੇ ਜਲੋ ਕਾਰਨ ਨੌਜਵਾਨਾਂ ਅੰਦਰ ਸਿੱਖੀ ਸਰੂਪ ਲਈ ਉਤਸ਼ਾਹ ਹੋ ਸਕਦਾ। ਗੋਰੇ ਲੋਕਾਂ ਵਿੱਚ ਅੰਗਰੇਜ਼ੀ 'ਚ ਸਿੱਖ ਧਰਮ ਬਾਰੇ ਟ੍ਰੈਕਟ ਵੰਡੇ ਜਾ ਸਕਦੇ ਹਨ। ਪਰ ਜਿੱਥੋਂ ਤੱਕ ਨਗਰ ਕੀਰਤਨ ਦੇ ਮੰਤਵ ਅਤੇ ਸਾਡੇ ਜਪਤ ਦੀ ਗੱਲ ਹੈ, ਉਸ ਦਾ ਪੂਰਾ ਦਿਵਾਲੀਆ ਨਿਕਲ ਚੁੱਕਾ ਹੈ। ਦੋ ਵਾਰੀ ਨਗਰ ਕੀਰਤਨ ਦੇ ਪ੍ਰਬੰਧਕਾਂ ਨੂੰ ਸਫਾਈ ਨਾ ਰੱਖਣ ਕਾਰਨ ਜੁਰਮਾਨਾ ਹੋ ਚੁੱਕਾ ਹੈ ਤੇ ਦੁਕਾਨਦਾਰਾਂ ਨੂੰ ਵੀ ਆਪਣੀ ਖੱਟੀ ਕਰਨ ਤੱਕ ਹੈ ਅਤੇ ਉਹ ਆਪਣੀਆਂ ਦੁਕਾਨਾਂ ਦੇ ਅੱਗੇ ਪਏ ਕੂੜੇ ਕਰਕਟ ਨੂੰ ਦੇਖ ਕੇ ਅਣਡਿੱਠ ਕਰ ਦਿੰਦੇ ਹਨ ਕਿਉਂਕਿ ਉਹਨਾਂ ਅੰਦਰ ਸ਼ਰਧਾ ਨਹੀਂ ਹੈ। ਉਹਨਾਂ ਦਾ ਮੰਤਵ ਗਾਹਕਾਂ ਨੂੰ ਖਿੱਚਣ ਤੱਕ ਹੈ। ਜੇਕਰ ਉਹ ਸਚਿਆਰੇ ਹੁੰਦੇ ਤਾਂ ਝਟਪਟ ਆਪਣੀਆਂ ਦੁਕਾਨਾਂ ਮੂਹਰੇ ਕੂੜੇ ਕਰਕਟ ਨੂੰ ਚੁੱਕ ਦਿੰਦੇ ਜਾਂ ਚੁਕਵਾ ਦਿੰਦੇ। ਅਸਲ ਵਿੱਚ ਇਸ ਦੀ ਜ਼ਿੰਮੇਵਾਰੀ ਪ੍ਰਬੰਧਕਾਂ ਦੀ ਹੈ। ਮੇਰਾ ਖਿਆਲ ਹੈ ਜੇਕਰ ਪੈਸੇ ਦੇ ਕੇ ਸਫਾਈ ਕਰਾਉਣੀ ਹੋਵੇ ਤਾਂ ਲਗਭਗ $100 ਨਾਲ ਕੰਮ ਸਰ ਸਕਦਾ ਹੈ ਅਤੇ ਜੁਰਮਾਨੇ ਤੋਂ ਬਚ ਸਕਦੇ ਹਨ ਅਤੇ ਅਖਬਾਰਾਂ ਦੀ ਚਰਚਾ ਤੋਂ ਵੀ ਮੁਕਤ। ਵਾਸਤਵ ਵਿੱਚ ਅਸੀਂ ਗੁਰਮਤ ਦੇ ਪ੍ਰਚਾਰ ਤੋਂ ਉੱਕ ਗਏ ਹਾਂ। ਪੰਜਾਬ ਅੰਦਰ ਗੁਰਪੁਰਬਾਂ ਤੇ ਰਾਜਨੀਤਿਕ ਪਾਰਟੀਆਂ ਆਪਣੀਆਂ ਆਪਣੀਆਂ ਸਟੇਜਾਂ ਲਾ ਕੇ ਗੁਰਮਤ ਦਾ ਪ੍ਰਚਾਰ ਨਹੀਂ, ਉਹ ਤਾਂ ਰਾਜਨੀਤਿਕ ਅਖਾੜੇ ਸਮਝ ਕੇ ਇੱਕ ਦੂਜੇ ਵਿਰੁੱਧ ਭੰਡੀ ਪ੍ਰਚਾਰ ਕਰਦੀਆਂ ਹਨ। ਭਾਵੇਂ ਗੁਰਪੁਰਬ ਆਨੰਦਪੁਰ ਦੀ ਧਰਤੀ ਤੇ ਮਨਾਈਏ ਜਾਂ ਮੁਕਤਸਰ, ਪਰ ਕਿਸੇ ਦਾ ਵੀ ਮੁੱਖ ਮੰਤਵ ਸਿੱਖ ਧਰਮ ਦਾ ਪ੍ਰਚਾਰ ਨਹੀਂ। ਅਸੀਂ ਇਹਨਾਂ ਜੋੜ ਮੇਲਿਆਂ ਜਾਂ ਨਗਰ ਕੀਰਤਨਾਂ ਦਾ ਸਰੂਪ ਵਿਗਾੜ ਦਿੱਤਾ ਹੈ। ਅਜਿਹੇ ਸਮਾਗਮ ਅਰਥਹੀਣ ਹੋ ਗਏ ਹਨ ਅਤੇ ਇਹਨਾਂ ਦਾ ਮੌਜੂਦਾ ਸਰੂਪ ਸੱਭਿਆਚਾਰਕ ਜਾਂ ਗਾਉਣ ਵਜਾਉਣ, ਸ਼ੋਰ ਸ਼ਰਾਬਾ ਜਾਂ ਪੇਂਡੂ ਮੇਲਿਆਂ ਵਿੱਚ ਵੱਟ ਗਿਆ ਹੈ, ਜਿੱਥੇ ਲੋਕ ਸਮੋਸੇ ਤੇ ਪਕੌੜੇ ਖਾ ਕੇ ਅਤੇ ਲੋਕਾਂ ਦੀ ਭੀੜ ਦੇਖ ਕੇ ਵਾਹ ਵਾਹ ਕਰਕੇ ਥੱਕ ਟੁੱਟ ਕੇ ਘਰ ਪਰਤਦੇ ਹਨ। ਇਸ ਨਗਰ ਕੀਰਤਨ ਦਾ ਮੰਤਵ ਗੁਰੂ ਦਾ ਜਸ ਸੀ, ਗੁਰੂ ਲਈ ਸ਼ਰਧਾ ਸੀ, ਸਿੱਖੀ ਪਰੰਪਰਾਵਾਂ ਲਈ ਗੌਰਵ ਕਰਨਾ ਅਤੇ ਆਪਣੇ ਜਾਪਤੇ ਦੀ ਪ੍ਰਦਰਸ਼ਨੀ ਕਰਨਾ ਸੀ। ਅਫਸੋਸ, ਅਸੀਂ ਕੋਈ ਵਿਸ਼ੇਸ਼ ਲਾਹਾ ਪ੍ਰਾਪਤ ਕਰਨ ਦੀ ਥਾਂ ਜਿੱਥੇ ਲੋਕਾਂ ਦੇ ਲਗਾਏ ਸੁੰਦਰ ਘਾਹ ਮਿੱਧਦੇ ਹਾਂ, ਉੱਥੇ ਲੰਗਰਾਂ ਦੀ ਸੇਵਾ ਕਰਕੇ ਖੁਸ਼ੀ ਅਤੇ ਲੰਗਰ ਛਕ ਕੇ ਤ੍ਰਿਪਤ, ਦੋਸਤਾਂ ਮਿੱਤਰਾਂ ਨਾਲ ਮਿਲਣੀ ਕਰ ਅਤੇ ਬੇਜਾਬਤੇ ਹੋਣ ਦਾ ਪ੍ਰਗਟਾਵਾ ਕਰਦੇ ਹਾਂ। ਦੂਜੇ ਪਾਸੇ ਪ੍ਰਬੰਧਕ ਆਪਣੇ ਚੋਣ ਮੈਨੀਫੈਸਟੋ ਅਨੁਸਾਰ ਸਾਲਾਨਾ ਨਗਰ ਕੀਰਤਨ ਆਯੋਜਿਤ ਕਰਕੇ ਖੁਸ਼ ਹੁੰਦੇ ਹਨ। ਨਗਰ ਕੀਰਤਨ ਦੇ ਸਰੂਪ ਸੰਬੰਧੀ ਕੁੱਝ ਸੁਝਾਅ ਹਨ। ਨੰਬਰ 1, ਨਗਰ ਕੀਰਤਨ ਅੰਦਰ ਜਾਪਤਾ ਬਹੁਤ ਜ਼ਰੂਰੀ ਹੈ। ਇਸ ਦੀ ਤਰਤੀਬ ਬਣਾਈ ਜਾ ਸਕਦੀ ਹੈ, ਸੰਗਤ ਕਤਾਰਾਂ ਵਿੱਚ ਤੁਰੇ ਅਤੇ ਹਰ ਕਤਾਰ ਵਿੱਚ ਗਿਣਤੀ ਮਿਥੀ ਜਾਏ। ਨੰਬਰ 2,
ਨਗਰ ਕੀਰਤਨ ਦੇ ਜਲੌ ਵਿੱਚ ਹੋਰ ਵਾਧਾ ਹੋ ਸਕਦਾ ਜੇ ਖਾਲਸਾ ਸਕੂਲਾਂ ਦੇ ਸਮੂਹ ਬੱਚੇ ਵਰਦੀਆਂ ਪਾ ਕੇ ਸ਼ਾਮਲ ਹੋਣ ਅਤੇ ਸਕੂਲਾਂ ਦੇ ਬੱਚੇ ਗੱਤਕੇ ਆਦਿ ਕਲਾ ਦੀ ਪ੍ਰਦਰਸ਼ਨੀ ਕਰਕੇ ਚੰਗਾ ਪ੍ਰਭਾਵ ਪਾਉਣ। ਨੰਬਰ 3, ਨਗਰ ਕੀਰਤਨ ਵਿੱਚ ਫਲੋਟਾਂ ਦੀ ਸੁੰਦਰ ਸਜਾਵਟ ਹੋਵੇ ਜਿਸ ਵਿੱਚ ਸਿੱਖ ਇਤਿਹਾਸ ਦੀਆਂ ਝਲਕੀਆਂ ਦਿਖਾਈਆਂ ਜਾਣ, ਸ਼ਹੀਦਾਂ ਦੀਆਂ ਝਾਕੀਆਂ ਅਤੇ ਸਿੱਖ ਸੱਭਿਆਚਾਰ ਨਾਲ ਸੰਬੰਧਿਤ ਦ੍ਰਿਸ਼ ਵੀ ਹੋਣ ਤਾਂ ਚੰਗਾ ਹੋਵੇਗਾ। ਨੰਬਰ 4, ਕੀਰਤਨ ਕਰਨ ਵਾਲੇ ਭਾਰਤੀ ਸੰਗੀਤ ਜਾਂ ਗੁਰਮਤ ਸੰਗੀਤ ਨੂੰ ਸਾਧਨ ਮੰਨ ਕੇ ਰੱਬੀ ਜਸ ਕਰਨ। ਦੋ ਕੁ ਗਰੁੱਪ ਤੰਤੀ ਸਾਜ਼ਾਂ ਵਾਲੇ ਹੋਣ ਜਿਸ ਨਾਲ ਸਾਡਾ ਸੰਗੀਤ ਵੀ ਪ੍ਰਭਾਵਮਈ ਹੋ ਸਕੇ। ਨੰਬਰ 5, ਨਗਰ ਕੀਰਤਨ ਵਿੱਚ ਨਾਅਰੇ ਲਾਉਣੇ ਜਾਂ ਰਾਜਨੀਤਿਕ ਰੰਗ ਦਿਖਾਉਣਾ ਯੋਗ ਨਹੀਂ। ਸਾਡਾ ਅਸਲ ਮੰਤਵ ਸਿੱਖ ਧਰਮ, ਇਤਿਹਾਸ ਤੇ ਸਿੱਖ ਸੰਗੀਤ ਦੀਆਂ ਝਲਕੀਆਂ ਪੇਸ਼ ਕਰਨਾ ਅਤੇ ਸਿੱਖ ਸੰਗੀਤ ਦੁਆਰਾ ਰੱਬੀ ਕੀਰਤੀ ਕਰਨਾ ਹੀ ਹੋਵੇ। ਨੰਬਰ 6, ਇੱਕੋ ਇਲਾਕੇ ਵਿੱਚ ਇੱਕੋ ਦਿਨ ਦੋ ਨਗਰ ਕੀਰਤਨ ਆਯੋਜਿਤ ਕਰਨੇ ਸਮੁੱਚੀ ਕੌਮ ਲਈ ਘਾਟਾ ਹੈ। ਇੱਥੋਂ ਦੀ ਸਰਕਾਰ ਭਾਵੇਂ ਦਿਲੋਂ ਖੁਸ਼ ਹੋਵੇਗੀ ਕਿ ਸਿੱਖ ਕੌਮ ਵੰਡੀ ਹੋਈ ਹੈ, ਜੇਕਰ ਅਸੀਂ ਕਿਸੇ ਕੌਮੀ ਸੰਕਟ ਸਮੇਂ ਸਰਕਾਰ ਤੋਂ ਸਹਾਇਤਾ ਮੰਗਾਂਗੇ ਤਾਂ ਕੋਈ ਜ਼ਿਆਦਾ ਪ੍ਰਾਪਤੀ ਜਾਂ ਸਫਲਤਾ ਨਹੀਂ ਹੋਵੇਗੀ। ਨਗਰ ਕੀਰਤਨ ਵੱਖਰੇ ਸਮਾਗਮਾਂ ਤੇ ਰਲ ਕੇ ਆਯੋਜਿਤ ਹੋਣ। ਜੇ ਕੁਝ ਪ੍ਰਬੰਧਕ ਰਲ ਕੇ ਵਿਸਾਖੀ ਤੇ ਨਗਰ ਕੀਰਤਨ ਕੱਢਣ ਦੇ ਦੂਸਰੇ ਦੀ ਸਲਾਹ ਨਾਲ ਕਿਸੇ ਹੋਰ ਸਮਾਗਮ ਜਿਵੇਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਪੁਰਬ ਜਾਂ ਗੁਰੂ ਗ੍ਰੰਥ ਸਾਹਿਬ ਦੇ ਗੁਰਤਾ ਗੱਦੀ ਦਿਵਸ ਤੇ ਨਗਰ ਕੀਰਤਨ ਆਯੋਜਿਤ ਕਰਨ, ਠੀਕ ਹੈ ਕਿ ਵਿਚਾਰਾਂ ਕਰਕੇ ਸਾਡੇ ਮਤਭੇਦ ਹੋ ਸਕਦੇ ਹਨ, ਪਰ ਜਦੋਂ ਕੋਈ ਉੱਚ ਸਮਾਗਮ ਰਚਾਉਣਾ ਹੋਵੇ ਤਾਂ ਕੌਮੀ ਪੱਧਰ ਤੇ ਰਲ ਕੇ ਕੀਤਾ ਜਾਵੇ। ਇਸ ਤਰ੍ਹਾਂ ਕਰਨ ਨਾਲ ਸਿੱਖ ਕੌਮ ਦਾ ਭਲਾ ਹੋਵੇਗਾ, ਕੌਮ ਦੀ ਪਨੀਰੀ ਲਈ ਉੱਚ ਰਵਾਇਤਾਂ ਅਤੇ ਏਕਤਾ ਦੀ ਭਾਵਨਾ ਦੀ ਨਿੱਗਰ ਮਸਾਇਲ ਕਾਇਮ ਹੋਏਗੀ। ਨੰਬਰ 7, ਨਗਰ ਕੀਰਤਨ ਨੂੰ ਰੱਬੀ ਮਹਿਮਾ ਜਾਂ ਸਿੱਖ ਧਰਮ ਦੀਆਂ ਅਮੀਰ ਝਲਕੀਆਂ ਪ੍ਰਗਟਾਉਣ ਤੱਕ ਹੀ ਸੀਮਿਤ ਰੱਖਣਾ ਚਾਹੀਦਾ ਹੈ। ਇਸ ਵਿੱਚ ਭੰਗੜੇ ਜਾਂ ਗਿੱਧੇ ਜਾਂ ਰਾਜਨੀਤਿਕ ਲਾਹਾ ਪ੍ਰਾਪਤ ਕਰਨ ਵਾਲਿਆਂ ਨੂੰ ਸ਼ਾਮਲ ਕਰਨ ਤੋਂ ਸੰਕੋਚ ਕਰਨਾ ਚਾਹੀਦਾ ਹੈ। ਆਓ ਕੌਮ ਨੂੰ ਉੱਚਾ ਚੁੱਕਣ ਅਤੇ ਭਵਿੱਖ ਲਈ ਵਿਸ਼ੇਸ਼ ਕਰਕੇ ਸਿੱਖ ਪਨੀਰੀ ਨੂੰ ਸਿੱਖੀ ਦੀ ਗੌਰਵਤਾ ਪ੍ਰਤੀ ਜਾਣਕਾਰੀ ਦੇਣ ਲਈ ਰਲ ਮਿਲ ਕੇ ਉੱਦਮ ਕਰੀਏ। ਸਰੋਤ, ਧਾਰਮਿਕ ਸੰਸਕਾਰਾਂ ਨਾਲ ਜੁੜੇ ਵਹਿਮ ਅਤੇ ਭਰਮ, ਆਵਾਜ਼ ਭਾਈ ਗੁਰਜੰਟ ਸਿੰਘ ਰੂਪੋ ਵਾਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।